العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين اللهم صل على محمد وآل محمد وعجل فرج آل محمد صلوات پڑھو باواز بلند اللهم صل علی درود پڑھنا ایک بڑی اہم عبادت ہے مل کے صلوات پڑھو اللهم صل علی خوشنودگی منتظر زمانہ دی خاطر درود بھیجو اللهم صل علی اکھ بند کر کے استقبال روح معصومہ دی خاطر درود بھیجو اللهم صل علی محمد جڑے موالی بیٹھو حیدر اقرار دے مل کے نام امیر دی گونج ہوے حیدر مہربانی یہاں شریف آؤ سب تو پہلے تو میری دعا ہی نے کہ مولا کائنات تن کل دنیا دے دکھاں تکلیفاں تو محفوظ رکھے ساڈیاں اس نازک دور دیاں مجلساں خلاق عالم حقیقی بادشاہ عبادت شمار کرے شغل شمار نہ کرے اس نازک دور دے وچ ہر شریف دی عزت محفوظ رہے مریہ حسین حسین کریں دے اٹھی ویے علی علی کریں دے دامن پنجاں تے باہراں دوے ہتھ سان گنہگاراں دا ہووے خدا تعالی بانی مجلس دی پھوڑی وچھائی مولا منظور تے مقبول فرماوے انہاں لوگاں دے رزق وچ مولا کائنات برکت پاوے انہاں دا خرچ خراجات نظر نیاز دربار زہرا وچ مولا منظور تے مقبول فرماوے مولانا دے بچیاں دی عمر دراز فرماوے انہاں دے جتنے بھی مرحومین ان مولانا نو کروٹ کروٹ جنت نصیب فرماوے تساں جتنے آئے بیٹھے ہو اس دربار عالی وچ مولا تہاڈا ٹرایا منظور تے مقبول فرماوے ہن درود بھیجو آل محمد دی ذات تے اللہم آسن ہے اجازت میں پڑھائی شروع کراں تہاڈا بھی حکم ہے ادلیاں دا میرے واسطے تساں کوئی ہزاراں دا مجمع بیٹھے ہو مولا تہاڈے بڑے رنگ لاوے فرمان نبوی ہے اپنی مجلساں نوں زینت دیو میرے بھرا علی دے ذکر نال تہاڈی حیاتی ہوے تساں جیو پے پھر ارشاد نبوی ہے شعبان میں محمد دا مہینہ رجب میرے بھرا علی دا مہینہ ماہ رمضان اللہ دا مہینہ سمجھدار لوگ بیٹھے ہو سرور عالم نے پھر پھر کیوں ارشاد فرمایا ہے کہ شعبان میرا مہینہ اس مہینے ہی نہ سرکار دی ولادت ہے نہ شہادت ہے تے خطری میاں مرتبت نے آکھ دیتا ہے میرا مہینہ اس واسطے آکھ ہے بڑھ جا لے ہوں اس سال دا پہلا مہینہ ہے جس وچ سادات نو خوشی نصیب ہوئیے غمی نصیب نہیں ہوئی بلکہ سادات دی آمد ہوئی ہے اس مہینے سمجھدار بندے بیٹھے ہو شعبان دی دونوں استقلال دی خالق سی آزادی صبر دی پروردگار مستور ملکہ طہارت علی دی علی دی محرمت المسرت سی آزادی محافظہ نسل امامت نسل عمران دی دوسری بطول تہاڈی حیاتی ہوئے جناب زینب عالیہ دی آمد ہوئی دو شعبان نو اور تین شعبان نو خامے سے آلی با غریب نہنوا زیغم کردگار صبر دا پروردگار
آئی نہ امامت محسن انسانیت ناظم کائنات آسمان ولایت دا تیری حیاتی ہوئے تیسرا تاجدار سرکار امام حسین علیہ السلام دی آمد ہوئی وے نہ جڑا بندہ زبان ہی رکھدا ہے اور بولدا ہی نہیں چار شبان نو وفا دا پروردگار صبر دا خالق غریباں دی آس جناب عباس دی آمد ہوئی تہاڈی حیاتی ہوئے یار تہانوں غازی رنگ لاوے اے آلے اور چھے شبان نو سید دنیا تے آیا جس نو عباس نے چاہ کے زینچ سوار کیتا ہی حسن دلال قاسم دی آمد ہوئی اور دس شابان دی رات نو وہ سی آزادی دنیا تے آئی جڑی پیو دے سینے تو بغیر سمدھی نہ آئی تھوڑی حیاتی ہوئے اور یارہ شابان نو ہم شکل پیمبر شہزادہ علین اکبر دی آمد ہوئی تیری زندگی دراز ہوئے مومنوں تے پندرہ شابان نو زمانہ روشن ہویا کیا بات ہے حیدرے ساڈے ہادی مادی قائم آل محمد امام زمانہ وارث زمانہ قائم زمانہ سرکار صاحب العمر دی آمد ہوئی تو شابان دا چن خوشیاں دا چن تسا حلالیاں موالیاں واسطے عید دا چن اگر تہاڈا موڈ ہوئے تے تین شابان دے حوالے نال جناب نو ایک شعر قصیدے دا سنا دیواں مولا تہانوں وڈے رنگ لاوے امام زمانہ تہانوں اپنے حفظ و امان وچ رکھے مل کے درود بھیجو آل محمد دی ذات اللہم درود ایک ایسی عبادت ہے جسے خود خدا شریک مل کے صلوات پڑھو مل کے اللہ اے کیڑا بڑا نعرہ مارو جی میں علی علی یا علی پھر بھی درود بھیجو آل محمد دی ذات اللہم سلام اے سعادت دے ویڑے خوشیاں توحید دم سن آیا ہے سعادت ویڑے خوشیاں توحید دم سن آیا ہے سعادت دے ویڑے خوشیاں توحید دم سن آیا سعادت دیوے تہاڈیاں حیاتیوں میں ہید دم زن آیا ہے سعادت دیوے رے خوشیاں ہن توحید دم زن آیا ہے سعادت دیوے رے کیا بات ہے تہاڈی ہید دم زن آیا ہے سعادت بچڑے خوشیاں بولنا ہے ہے دے دم زن آیا ہے سعادت دے ویڑے خوشیاں ہن توحید دم زن آیا ہے سعادت دے ویڑے خوشیاں ہن توحید دم زن آیا ہے سعادت دے ویڑے خوشیاں ہن توحید دم زن آیا ہے سعادت دے تہاڈی حیاتی ہوئے پچھلے ہو تسیں جیندے رہو ہے سعادت مجلس وچ بولنا عبادت شمارے دم زن آیا ہے سعادت دے بیڑے خوشیاں توحید دم زن آیا ہے سعادت دے بیڑے خوشیاں توحید دم زن آیا ہے سعادت دے بیڑے خوشیاں توحید اے سعادت دے نظر وچ خوشیاں توحید دم زن آیا اے سعادت دے کیا بات ہے تہاڈی توحید دم زن آیا اے الحسین منی ہے الحسین منی ہے جائے رب نو رب سدوا کیا بات ہے کیا بات ہے جیو اللہ تانو غازی رنگ لاوے جائیں رب نو رب سجوایا اے سعادت دے واڈی حیاتی ہوئے یار
ਯਾ ਅਲੀ ਤੇਰਾ ਮੂੰਹ ਪੱਕਦਾ ਪਿਆ ਅਲੀ ਦਾ ਨਾਂ ਲਿਆ ਹੈਦਰੀ ਤੁਹਾਡਾ ਹੱਕ ਅਦਾ ਕਰ ਦਿੱਤਾ ਹੈ ਤੁਹਾਡੀਆਂ ਹਯਾਤੀਆਂ ਤੁਹਾਨੂੰ ਤਾਂ ਸ਼ਾਲਾ ਕੁਝ ਨਾ ਹੋਵੇ ਤੁਸੀਂ ਜੀਂਦੇ ਰਹੋ ਕੋਈ ਤੌਜ਼ੀ ਨਹੀਂ ਕੋਈ ਤਸ਼ਰੀਹ ਨਹੀਂ ਸਮਝਦਾਰ ਨੂੰ ਦਾਵਾ ਦੇ ਰਿਹਾ ਕਿ ਬਲਾਦ ਕਰ ਰਿਹਾ ਇਹ ਮਾਦਾ ਹੈ ਅਸਲੀ ਰਾਜ ਖੁਦਾ ਦਾ ਕਿਆ ਬਾਤ ਬਹੁ ਜੀਓ ਲਜਰਾ ਕੇ ਲਈ ਇਹ ਸਾਦਾਤ ਦੇ ਭਾਈ ਕਿਆ ਬਾਤ ਹੈ ਤੁਹਾਡੀ ਯਾ ਅਲੀ ਯਾ ਅਲੀ ਇਹ ਭਾਈ ਵੱਧ ਗਏ ਤੁਹਾਦਰੋਂ ਯਾ ਅਲੀ ਤੁਹਾਡੀ ਹਯਾਤੀ ਹੋਵੇ ਯਾ ਅਲੀ ਹੁਣ ਮੈਂ ਨਿਆਜ਼ ਇਹਨੂੰ ਦੇਵਣੀ ਹੈ ਤੈਨੂੰ ਰੁਪਈਆ ਹੀ ਨਹੀਂ ਦੇਵਣਾ ਸਮਝਦਾਰ ਨੂੰ ਦਾਵਾ ਦੇ ਰਿਹਾ ਬੜੇ ਸਮਝਦਾਰ ਬੰਦੇ ਬੈਠੇ ਹੋ ਸਾਡੀਆਂ ਤਾਂ ਇੱਥੇ ਜ਼ਿੰਦਗੀਆਂ ਗੁਜ਼ਰ ਗਈਆਂ ਮੌਲਾ ਤੁਹਾਨੂੰ ਵੱਡੇ ਰੰਗ ਲਾਵੇ ਸਰਕਾਰ ਦਾ ਤਾਰਫ ਕਰ ਰਿਹਾ ਕਿਬਲਾ ਅਰਜ਼ ਕਰ ਰਿਹਾ ਅਮਰ ਬਚੜੇ ਕੀ ਤੇ ਜੈਸੇ ਉਲਲੇ ਅਮਰ ਬਚੜੇ ਕੀ ਤੇ ਸਰਵਰ ਨੇ ਸਜਦਾ ਵਧਾਇਆ ਜੈਸੇ ਉਲਲੇ ਅਮਰ ਬਚੜੇ ਕੀ ਜੈਸੇ ਉਲਲੇ ਅਮਰ ਬਚੜੇ ਕੀ ਤੇ ਸਰਵਰ ਨੇ ਸਜਦਾ ਵਧਾਇਆ ਸਾਦਾਤ ਦੇ ਬਈ ਬਹੁ ਜੀਓ ਯਾ ਅਲੀ ਬਹੁਣ ਪੁਰ ਕਰੋ ਤੁਹਾਡੀ ਹਯਾਤੀ ਹੋਵੇ ਛੋਰਾ ਦਿਨ ਬਈ ਇੱਕ ਸ਼ੇਰ ਹੋਰ ਹੀ ਪੜ ਹੈ ਅੱਛਾ ਇਸ ਮਜ਼ਦੂਰ ਇਕੱਠਾ ਸੌ ਲੈਣਾ ਹੈ ਤੇਰੀ ਹਯਾਤੀ ਹੋਵੇ ਅੱਛਾ ਮਿਲ ਕੇ ਦਰੂਦ ਭੇਜੋ ਆਲੇ ਮੁਹੰਮਦ ਦੀ ਜ਼ਾਤ ਅਲਹੁਮਾ ਪੜੰਤ ਦੇ ਚਲੋ ਜੀ ਇੱਕ ਸ਼ੇਰ ਕਸੀਦੇ ਦਾ ਹੋਰ ਅੱਗੇ ਕਰੀਮੇ ਕਰਬਲਾ ਦੀ ਵਿਲਾਦਤ ਆਈ ਬਲੋਲ ਹਾਲਤ ਚਿੱਟੇ ਦੇ ਇਹਨੂੰ ਪੜੀਂਦਾ ਹੈ ਰਾਤੀ ਨਾ ਪੜੀਂਦਾ ਅੱਲਾ ਰੰਗ ਲਾਵੀ ਹੁਣ ਇੱਕ ਜਨਾਬ ਸਰਕਾਰ ਵਫਾ ਦੀ ਆਮਦ ਦਾ ਅਲਮਾਲੇ ਦੇ ਮੁਰੀਦ ਬੈਠੇ ਹੋ ਤੁਹਾਨੂੰ ਗਾਜ਼ੀ ਰੰਗ ਲਾਵੇ ਮੌਲਾ ਤੁਹਾਨੂੰ ਬਹੁ ਦੇਵੇ ਤੁਹਾਨੂੰ ਮੌਲਾ ਕੋਈ ਅੱਲਾ ਯਾ ਅਲੀ ਮਿਲ ਕੇ ਦਰੂਦ ਭੇਜੋ ਆਲੇ ਮੁਹੰਮਦ ਦੀ ਜ਼ਾਤ ਐ ਜੀ ਮਲਾ ਜਸ਼ਨ ਮਨਾਇਆ ਹੈ ਮਨਾਇਆ
جشن منایا ہے زندہباد یمامنا جشن منایا ہے یمامنا جشن منایا ہے تیری جرات تو نہ بھولے سے ہے یمامنا جشن منایا ہے جشن منایا اج کا بھی جگت آیا ہے کیا بات ہے کیا بات ہے منا جشن منا ہے اج کا بھی جگت چن امل بنین دا ویکھ کے چن امل بنین دا ویکھ کے اے فلکی چن شرے مایا ماملا یا علی یا علی تھوڑی حیاتی ہوے کیڑے رو آئے ہو کہ اپنے وطن تے بہ کے بے وطن نو رو ہیں شاباش بچیاں ہے کیتی ہے ہر اک حسین نو نہیں رو سکتی حیا علی اک روندی ہے بے حیا اک نو کیا پتا جو علی دی دھی کیویں لٹیندی رہی ہے شاباش تھوڑیاں کوکا منظور ہون جڑے نہیں روندے حسین دے کچھ نہیں لگدے شام دے ٹائم میں غریب سید دی دعا آئی نے تڑی ہنجو بطول دی بارگاہ وچ منظور ہوں اور وعدہ کر رہے ہیں تو روندا رہے ہو پٹیندا رہے ہو پیندا رہے ہو بے اولاداں نوں اولاد مل سی مقروضاں دے قرض ختم ہو سن بیماراں نوں شفا مل سی پنیو سیدادی کول جن پورے عرب وچ قبر دی جا نہیں لدھی حیت کر چھوڑو حیت ہی کچھ لگدا ہی نہیں تیرا نوکر ہاں ہائے جنازہ آونا ہے اٹھویں امام دا اج نواں امام یتیم ہویا ہے بیٹا تسی رونا ہے جس گھر جنازے ہو میں وہ چپ کر کے نہیں باندھے تیری حیاتی ہوئے ہائے کرن والا تھوڑے غریباں دے غم میں چھائے کیتی تے یہ تے بچے کھرلاویں لگ گئے مولا انہاں بچیاں دی حیاتی کرے نام سرکار امام رضا علیہ السلام والد دا نام امام موسیٰ کاظم علیہ السلام بیٹا تسی خیال میں دے رکھنا والدہ دا نام جناب نجمہ خاتون سمجھدار بندے بیٹھے ہو یہ گلاں سنیاں کرو سمجھیاں کرو تے ہر بندہ یہ گلاں کر ہی نہیں سکدا امام رضا علیہ السلام دی ولادت 143 ہجری وچ ہوئی سمجھدار بندے بیٹھے ہو 17 سال مورخین نے لکھے آئے یہ تھوڑا امام رہا ہے مدینے 3 سال خرسان ہے کہ نہیں اگر نیتیاں ہیں تیری قضا نہ ہو سی میں تیری اکھ دا ضامن ہاں تیری حیاتی ہوئے میرا بیٹا درد کرلاندا بیٹھا ہے بابا قیدی ہو گیا بغداد دا موسیٰ کاظم نو وزنی توک ملے شاباش تیری زندگی ہوئے اللہ جانتا ہے وط وط وے دائی مدینے در رضا دا نا چاہ کے صد ماریا شاباش وابر جان لے ہو تو انو حسین بڑے رنگ لابے شام دے ٹائم میں غریب سید دی دعا آئی نے شریف ازادار بیٹھے ہو سرکار امام موسیٰ کاظم علیہ السلام دی شہادت 183 ہجری چوئیے میں اپنی گلاں دا آپ ذمہ وار ہاں مولا انہاں بچیاں دی حیاتی کرے جڑے کرلاویں لگ گئے سرکار امام رضا علیہ السلام نے پگ بدھی موسیٰ کاظم دی
ਆਖਰੀ ਰਾਤ ਆਇਆ ਹੀ ਨਾ ਧੀਆਂ ਨੂੰ ਮਿਲਣ, ਸ਼ਾਬਾਸ ਤੁਹਾਡਾ ਸੱਤਵਾਂ ਇਮਾਮ ਧੀਆਂ ਨੂੰ ਮਿਲਿਆ, ਪੁੱਤਰ ਨੂੰ ਪੱਗ ਹੀ ਬਣਾਈ ਉਸ, ਅਤੇ ਰੋ ਰੋ ਕੇ ਖੁਸ਼ ਰਜ਼ਾ ਮੇਰੀਆਂ ਧੀਆਂ ਦੀ ਪਾਰਤ ਹੋ ਗਈ, ਕਈ ਈਦ ਆ ਵਜੇ ਮੇਰੀਆਂ ਧੀਆਂ ਨੂੰ ਜ਼ਰੂਰ ਦੇਵੇ। ਇੰਨਾ ਆਖਣ ਜੋ ਬਾਬੇ ਤੋਂ ਬਾਅਦ ਸਾਡਾ ਪੇਕਾ ਬੂਹਾ ਬੰਦ ਹੋ ਗਿਆ। ਵਾਹ ਭਾਈ ਵਾਹ, ਤੁਸੀਂ ਤਾਂ ਕੁਰਾਵਣ ਲੱਗ ਗਏ ਹੋ। ਆਹ ਮੇਰੇ ਮੌਲਾ ਬੜ ਜਾਲਿਆਂ ਨੂੰ ਰੋਂਦਾ ਵੇਖ, ਤੁਹਾਡੀ ਹਯਾਤੀ ਹੋਵੇ। ਬਾਬੇ ਦੀ ਪੱਗ ਬੰਨੀ, ਮਦੀਨੇ ਦਾ ਵਲੀ ਅਹਿਦ ਬਣਿਆ ਇਮਾਮ ਰਜ਼ਾ ਅਲੈਹਿਸ ਸਲਾਮ। ਬਾਬੇ ਤੋਂ ਬਾਅਦ ਤਬਲੀਗ ਇਸਲਾਮ ਕਰਿਆ ਰਜ਼ਾ, ਔਰ ਪ੍ਰਚਾਰ ਕਰਦਾ ਹੀ ਡਾਡੇ ਹੁਸੈਨ ਦੀ ਆਜ਼ਾਦਾਰੀ ਦਾ। ਸ਼ਾਬਾਸ ਹਾਰੂਨ ਨੇ ਜ਼ਹਿਰ ਦਿਵਾਈ ਆਈ ਇਮਾਮ ਮੂਸਾ ਕਾਜ਼ਿਮ ਅਲੈਹਿਸ ਸਲਾਮ ਨੂੰ। ਹਾਰੂਨ ਨੂੰ ਪਤਾ ਲੱਗਾ ਕਿ ਸੱਤਵੇਂ ਇਮਾਮ ਦਾ ਪੁੱਤਰ ਜਿਹੜਾ ਅੱਠਵਾਂ ਇਮਾਮ ਹੈ ਉਹ ਤਬਲੀਗ ਇਸਲਾਮ ਕਰ ਰਿਹਾ, ਲੋਕ ਉਹਦੇ ਹੱਥ 'ਤੇ ਬੈਅਤ ਕਰ ਰਹੇ। ਇਸ ਆਖਿਆ ਜਿਵੇਂ ਮੈਂ ਪਿਓ ਨੂੰ ਮਰਾ ਛੋੜਿਆ ਮੈਂ ਪੁੱਤਰ ਨੂੰ ਹੀ ਮਰਾ ਛੋੜੇ ਸਾਂ। ਸ਼ਾਬਾਸ ਤੇਰੀ ਹਾਏ ਮਨਜ਼ੂਰ ਹੋਵੇ। ਸ਼ਰੀਫ ਲੋਕ ਬੈਠੇ ਹੋ, ਸ਼ਰੀਫਾਂ ਨੂੰ ਸ਼ਰੀਫ ਰੋਂਦੇ ਨੇ, ਸ਼ਰੀਫਾਂ ਦਾ ਗਮ ਸ਼ਰੀਫ ਮਨਾਉਂਦੇ ਨੇ, ਬਦਮਾਸ਼ ਨਹੀਂ ਰੋਂਦੇ, ਬਦਮਾਸ਼ ਲੁਟੇਂਦੇ ਨੇ। ਤੇਰੀ ਜ਼ਿੰਦਗੀ ਹੋਵੇ। ਵਾਹ ਭਾਈ ਵਾਹ, ਤੁਸੀਂ ਤਾਂ ਜੋੜਾ ਹੋ। ਸ਼ਰੀਫ ਅਜ਼ਾਦਾਰ ਬੈਠੇ ਹੋ, 17 ਸਾਲ ਇਮਾਮ ਰਜ਼ਾ ਅਲੈਹਿਸ ਸਲਾਮ ਨੇ ਤਬਲੀਗ ਇਸਲਾਮ ਕੀਤਾ ਮਦੀਨੇ ਰਹਿ ਕੇ। ਇਹ ਹਾਰੂਨ ਵਾਸਲੇ ਜਹੰਨਮ ਹੋਇਆ। ਬੇਟਾ ਬਹਿ ਜਾ, ਬੱਚਾ ਬਹਿ ਜਾ, ਤੇਰੀ ਹਯਾਤੀ ਹੋਵੇ। ਬੇਟਾ ਜਨਾਜ਼ਿਆਂ ਨੂੰ ਛੋੜ ਕੇ ਕੋਈ ਬਹਿੰਦਾ ਹੈ? ਤੇਰੀ ਹਯਾਤੀ ਹੋਵੇ। ਜਨਾਜ਼ਾ ਉਸ ਦਾ ਆਉਣਾ ਜਿਹਨੀਆਂ 18 ਭੈਣਾਂ। ਸ਼ਾਬਾਸ, ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਇਹ ਵਾਸਲੇ ਜਹੰਨਮ ਹੋਇਆ ਹਾਰੂਨ। ਇਸ 'ਤੇ ਜਿਹੜਾ ਬੇਟਾ ਹੀ ਮਾਮੂਨ ਰਸ਼ੀਦ, ਇਹ ਤਖਤ ਨਸ਼ੀਨ ਹੋਇਆ। ਇਸ ਨੂੰ ਵਜ਼ੀਰਾਂ ਮੁਸ਼ੀਰਾਂ ਆਖਿਆ ਤਾਂ ਨਹੀਂ ਪਤਾ। ਸੱਤਵੇਂ ਇਮਾਮ ਮੂਸਾ ਕਾਜ਼ਿਮ ਦਾ ਪੁੱਤਰ ਤਬਲੀਗ ਇਸਲਾਮ ਕਰ ਰਿਹਾ, ਲੋਕ ਉਸ ਦੀ ਬੈਅਤ ਕਰ ਰਹੇ ਨੇ। ਜਿਹੜੇ ਸਮਝਦਾਰ ਬੰਦੇ ਬੈਠੇ ਹੋ, ਜਿਹੜੇ ਜਨਾਜ਼ੇ ਨੂੰ ਕੰਧਾ ਦੇਵਣ ਆਏ ਬੈਠੇ ਹੋ, ਤੁਹਾਡੀ ਹਯਾਤੀ ਹੋਵੇ। ਅੱਜ ਇੰਜ ਰਹੋ ਜੋ ਲੋਕਾਂ ਨੂੰ ਪਤਾ ਲੱਗੇ ਇਹਨਾਂ ਦਾ ਵਾਕਈ ਵੱਡਾ ਨੁਕਸਾਨ ਹੋਇਆ, ਤੇਰੀ ਹਯਾਤੀ ਹੋਵੇ। ਹਾਏ ਸ਼ਰੀਫਾ ਇੱਜ਼ਤਦਾਰਾਂ, ਮਾਮੂਨ ਨੂੰ ਪਤਾ ਲੱਗਾ। ਮਾਮੂਨ ਨੇ ਦੋ ਦਸਤੇ ਫੌਜ ਦੇ, ਮੈਂ ਇੱਧਰ ਵੇਖ ਬਾਬਾ ਜੀ, ਮੈਂ ਇਸ਼ਾਰਾ ਕਰਿਆ ਸੀ ਤਾਂ ਜਨਾਜ਼ਾ ਲਾਇਆ ਸਨ, ਪਹਿਲੇ ਜਨਾਜ਼ਾ ਨਹੀਂ ਆਉਣਾ, ਮੈਂ ਤਾਂ ਜਾਣ ਸ਼ੁਰੂ ਪਿਆ ਕਰਨਾ। ਮਾਮੂਨ ਨੇ ਦੋ ਦਸਤੇ ਫੌਜ ਦੇ ਭੇਜ ਦਿੱਤੇ ਮਦੀਨੇ, ਵੰਨੋ ਰਜ਼ਾ ਨੂੰ ਕੈਦ ਕਰਕੇ ਲਾਇਓ। ਸਮਝਦਾਰ ਬੰਦੇ ਬੈਠੇ ਹੋ, ਐ ਤੁਸੀਂ ਖਾਨਦਾਨੀ ਆਜ਼ਾਦਾਰ ਹੋ, ਹੁਸੈਨ ਦੀ ਮਾਂ ਤੁਹਾਨੂੰ ਵੱਡੀਆਂ ਇੱਜ਼ਤਾਂ ਦੇਵੇ। ਅੱਲਾ ਜਾਣਦਾ ਹੈ। ਇਹ ਫੌਜੀ ਪਹੁੰਚੇ ਮਦੀਨੇ, ਆਏ ਕਿੱਥੇ? ਰਜ਼ਾ ਦੇ ਦਰਵਾਜ਼ੇ 'ਤੇ। ਇਹਨਾਂ ਦੱਕੁਲ ਬਾਬ ਕੀਤਾ, ਇਮਾਮ ਰਜ਼ਾ ਬਹਿਰ ਤਸ਼ਰੀਫ ਲਾਇਆ ਹੈ। ਇਹਨਾਂ ਦੇ ਹੱਥ 'ਚ ਕੜੀਆਂ ਹਨ, ਇਹਨਾਂ ਦਿਨ ਹੱਥ ਵਧਾ। ਫਰਮਾਇੰਦੇ ਮੈਨੂੰ ਇਤਨੀ ਮੋਹਲਤ ਦਿਓ, ਇੱਕ ਨਹੀਂ ਮੇਰੀਆਂ 18 ਭੈਣਾਂ ਹਾਏ ਕਰ ਛੁੜਿਆ, ਹਾਏ ਤਾਂ ਕੁਝ ਨਹੀਂ ਲੱਗਦਾ। ਤੇਰੀ ਹਯਾਤੀ ਹੋਵੇ ਮੇਰੇ ਬੇਟਾ, ਮੋਹਲਾ ਤੁਹਾਨੂੰ ਰੰਗ ਲਾਵੇ। ਮੈਂ ਭੈਣਾਂ ਨੂੰ ਨਾਲ ਲੈ ਕੇ ਮੈਂ ਇੱਕ ਵਾਰੀ ਨਾਨੇ ਮੁਹੰਮਦ ਦੇ ਰੋਜ਼ੇ ਤੋਂ ਬੋਲਵਾਂ। ਅਸ਼ਰੀਫ ਅਜ਼ਾਦਾਰ ਬੈਠੇ ਹੋ, ਖਾਨਦਾਨੀ ਬੰਦੇ ਬੈਠੇ ਹੋ, ਅੱਲਾ ਜਾਣਦਾ ਹੈ। ਭੈਣਾਂ ਨੂੰ ਨਾਲ ਲੈ ਕੇ ਰਜ਼ਾ ਆਇਆ ਨਾਨੇ ਮੁਹੰਮਦ ਦੀ ਜ਼ਰੀ 'ਤੇ। ਇਹੋ ਟਾਈਮ ਆਈ, ਹਕਲ ਮਾਰ ਕੇ ਦਾ ਨਾਨਾ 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 ਮੇਰਾ ਆਖਰੀ ਸਲਾਮ। ਨਾਨਾ ਵਤਨ ਵਸਦਾ ਰਹੀ, ਨਾਨਾ ਮੈਂ ਵਹਿੰਦਾ ਪਿਆ, ਪਤਾ ਨਹੀਂ ਮੈਂ ਜੀਂਦਾ ਵਲਸਾਂ ਜਾਂ ਕੋਈ ਨਾ। ਹਯਾਤੀ ਉਹਨੇ, ਮੈਂ ਜੋ ਤੁਹਾਡਾ ਨੌਕਰ ਹਾਂ। ਅੱਲਾ ਜਾਣਦਾ ਹੈ। ਸਾਦਾਤ ਦਾ ਕੁਰਾਮ ਆਈ, ਵਾ ਜਨਤੁਲ ਬਕੀ ਆਇਆ, ਹਸਨ ਦੀ ਜ਼ਰੀ ਨੂੰ ਗੱਲ ਨਾਲ ਲਾਇਆ। ਵਤ ਆਇਆ ਜ਼ਖਮੀ ਪਾਸੇ ਵਾਲੀ ਦਾਦੀ ਦੀ ਜ਼ਰੀ 'ਤੇ, ਹਾਏ ਰੋ ਕੇ ਦੇ ਡਾਡੀ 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 ਮੇਰਾ ਸਲਾਮ ਹੋਵੀ, ਮੈਂ ਕੈਦ ਹੋ ਕੇ ਇਰਾਨ ਪਵੇ ਨਾ, ਡਾਡੀ ਮੇਰੀਆਂ ਭੈਣਾਂ ਦੀ ਪਾਰਤ ਹੋਵੀ,
ਹਯਾਤੀ ਨੇ ਦਰਦ ਚਲਾਉਂਦੇ ਬੈਠੇ ਹੋ, ਇੰਨੇ ਹੱਕ ਰੋਵਣ ਦਾ। ਸ਼ਰੀਫ ਅਜ਼ਾਦਾਰ ਬੈਠੇ ਹੋ, ਇੰਨਾ ਹੱਥ ਕੜੀਆਂ ਪਾਈਆਂ ਤੁਹਾਡੇ ਅੱਠਵੇਂ ਇਮਾਮ ਨੂੰ। ਸਰਕਾਰ ਫਰਮਾਇਆ ਮੈਨੂੰ ਕਿੱਥੇ ਲੈ ਵੈਸੋ, ਇਹ ਦਿਨ ਖੁਰਸਾਨ ਫਰਮਾਇਆ ਦਿਨ ਕਿਹੜੇ ਰਾਹ ਤੋਂ ਲੈ ਵੈਸੋ। ਇੰਨਾ ਆਖਿਆ ਮੂਸਾ ਵਾਲੇ ਰਾਹ ਤੋਂ, ਜੋ ਇਹਨਾਂ ਨੂੰ ਮਾਮੂਨ ਆਖਿਆ ਹੀ, ਇਮਾਮ ਰਜ਼ਾ ਅਲੈਹ ਇਸਲਾਮ ਨੂੰ ਕੈਦ ਕਰਕੇ ਉਸ ਰਾਹ ਤੋਂ ਲਾਇਆ ਹੋਇਆ ਹੈ ਜਿਹੜੇ ਰਾਹ 'ਤੇ ਸ਼ੀਆਂ ਦੀ ਆਬਾਦੀ ਨਾ ਹੋਵੇ। ਸਰਕਾਰ ਇਮਾਮ ਰਜ਼ਾ ਅਲੈਹ ਇਸਲਾਮ ਫਰਮਾਇਆ ਮੈਂ ਨਿਸ਼ਾਪੁਰ ਵਾਲੇ ਰਸਤੇ ਤੋਂ ਵੈਸਾ, ਨਿਸ਼ਾਪੁਰ 'ਚ ਸ਼ੀਆਂ ਦੀ ਆਬਾਦੀ ਹੈ। ਪਤਾ ਲੱਗਾ ਨਿਸ਼ਾਪੁਰ ਵਾਲਿਆਂ ਨੂੰ ਕਿ ਰਜ਼ਾ ਨੂੰ ਕੈਦ ਕਰਕੇ ਲਈ ਆਉਂਦੇ ਨੇ, ਸਾਰੇ ਲੋਕ ਸੜਕਾਂ 'ਤੇ ਆ ਗਏ। ਇਹਨਾਂ ਇਮਾਮ ਦੀਆਂ ਹੱਥ ਕੜੀਆਂ ਲਾ ਛੋੜੀਆਂ। ਇਹਨਾਂ ਕਿ ਤੁਹਾਨੂੰ ਨਹੀਂ ਪਤਾ ਇਮਾਮ ਨੂੰ ਵਲੀ ਅਹਿਦ ਬਣਾਉਣ ਵਾਸਤੇ ਲਾਇਆ ਆਇਆ। ਸ਼ਰੀਫ ਆਓ, ਅੱਲਾ ਜਾਣਦਾ ਪਹੁੰਚਿਆ ਖੁਰਸਾਨ। ਮਾਮੂਨ ਨੇ ਇੱਕ ਮਕਾਨ ਦਿੱਤਾ ਜਿਹੜਾ ਕੈਦ ਖਾਨਾ ਨੁਮਾ ਆਈ। ਸ਼ਰੀਫ ਅਜ਼ਾਦਾਰ ਬੈਠੇ ਹੋ, ਲੋਕ ਮਸਲੇ ਪੁੱਛਣ ਆਵੇ ਨਾ, ਮਾਮੂਨ ਰਜ਼ਾ ਦਿਰ ਭੇਜਿਆ। ਸ਼ਰੀਫ ਇੱਜ਼ਤਦਾਰੋ, ਅੱਲਾ ਜਾਣਦਾ ਰੱਜ ਰੋਵਿਆ ਰਜ਼ਾ, ਚੜ ਪਿਆ ਮੁਹਰਮ ਦਾ ਚੰਨ। ਹਾਏ ਯਾਰ, ਕਿਹੜੇ ਚੰਗੇ ਅਜ਼ਾਦਾਰ ਆਏ ਬੈਠੇ ਹੋ, ਤੁਹਾਨੂੰ ਗਾਜ਼ੀ ਰੰਗ ਲਾਵੇ। ਜਿਸਲੇ ਚੜਿਆ ਨਾ ਚੰਨ ਮੁਹਰਮ ਦਾ, ਜਵਾਨੋ ਬੁੱਢਿਓ ਬੱਚਿਓ, ਅੱਲਾ ਜਾਣਦਾ ਰਜ਼ਾ ਨੇ ਅਖਾ ਭੇਜਿਆ ਮਾਮੂਨ ਨੂੰ, ਮੈਂ ਇੱਧਰ ਕੋਈ ਬੰਦਾ ਮਸਲੇ ਵਾਸਤੇ ਨਾ ਗੱਲਾਂ, ਕਿਉਂ ਮੇਰੇ ਦਾਦੇ ਹੁਸੈਨ ਦੇ ਉਜੜਨ ਦਾ ਚੰਨ ਚੜ ਪਿਆ ਹੈ। ਵਾਹ ਬਾਈ ਵਾਹ, ਤੁਸੀਂ ਤਾਂ ਜੋੜ ਆਇਓ। ਦੇਬਲ ਖਿਜ਼ਾਈ ਇੱਕ ਰੋਜ਼ਾ ਖਾਨ ਹੈ, ਈਰਾਨ ਵਾਲੇ ਰੋਜ਼ਾ ਖਾਨ ਸਦੇ ਦਿਨ, ਅਸਾਂ ਜ਼ਾਕਿਰ ਸਦੇ ਨੇ। ਇਮਾਮ ਰਜ਼ਾ ਅਲੈਹ ਸਲਾਮ ਨੇ ਦੇਬਲ ਖਿਜ਼ਾਈ ਨੂੰ ਬੁਲਵਾਇਆ। ਸਰਕਾਰ ਹਰ ਦਿਨ ਮਜਲਸ ਕਰਾਵੇ ਨਾ, ਪਹਿਲੇ ਦੇਬਲ ਮਰਸੀਆ ਖਾਨੀ ਕਰਿਆ, ਉੱਤੋਂ ਇਮਾਮ ਰਜ਼ਾ ਅਲੈਹ ਸਲਾਮ ਉੱਠੀਵੇ ਨਾ, ਅਬਰ ਜਾਣੇ ਹੋ ਸਰਗਾਣੇ ਹੋ, ਜਿਹੜੀ ਜਿਹੜੀ ਕੌਮ ਦੇ ਬੰਦੇ ਬੈਠੇ ਹੋ। ਰਜ਼ਾ ਆਪ ਮਜਲਸ ਪੜਿਆ, ਮੂੰਹ 'ਚ ਨਿਕਲਿਆ ਸਾ ਹਾਏ ਸ਼ਾਮ। ਵਾਹ ਬਾਈ ਵਾਹ, ਤੁਹਾਡੀ ਹਯਾਤੀ ਹੋਵੇ, ਮੇਰੀ ਦੁਆ ਇਹਨੇ ਸ਼ਾਮ ਦੇ ਟਾਈਮ ਰਜ਼ਾ ਗਸ਼ ਕਰ ਮੰਜਿਆ। ਦੇਬਲ ਖਿਜ਼ਾਈ ਤਲੀਆਂ ਮੱਲਿਆ, ਆਫਾਕ ਹੋਵਿਆ। ਸ਼ਰੀਫ ਅਜ਼ਾਦਾਰ ਬੈਠੇ ਹੋ, ਲੋਕ ਫਿਰ ਆਵੇ ਨਾ ਇਮਾਮ ਰਜ਼ਾ ਅਲੈਹ ਸਲਾਮ ਕੋਲ। ਇਸ ਮਾਮੂਨ ਨੇ ਇੱਕ ਦਿਨ ਆਪਣੇ ਵਜ਼ੀਰਾਂ ਮੁਸ਼ੀਰਾਂ ਸੱਦਿਆ, ਉਸ ਆਖਿਆ ਕਿ ਇਹੋ ਜਿਹਾ ਤਰੀਕਾ ਹੋਵੇ ਆ ਜਿਸ ਨਾਲ ਇਹ ਖਤਮ ਹੋ ਜਾਵੇ ਆ, ਸਾਡਾ ਨਾਂ ਹੀ ਨਾ ਬਣਿਆ। ਇਹਨਾਂ ਆਖਿਆ ਰਜ਼ਾ ਨੂੰ ਦੇ ਦਾਵਤ ਦਰਬਾਰ 'ਚ ਅੰਗੂਰਾਂ 'ਚ ਜ਼ਹਿਰ ਦੇ। ਸ਼ਾਬਾਸ਼, ਵਾਕਈ ਤੁਸੀਂ ਖਾਨਦਾਨੀ ਅਜ਼ਾਦਾਰ ਹੋ। ਹਯਾਤੀ ਉਹਨੇ ਮੇਰੇ ਬੇਟੇ, ਅੱਲਾ ਜਾਣਦਾ ਹੈ, ਇਸ ਇਮਾਮ ਨੂੰ ਸਦਿਆ। ਸਰਕਾਰ ਦਾ ਇੱਕ ਸਹਾਬੀ ਹੈ ਜਿਸ ਦਾ ਨਾਮ ਮੁਰਖੀਨ ਨੇ ਅਬੂ ਸੱਲਤ ਲਿਖਿਆ ਹੈ। ਮੈਂ ਜਦਾਂ ਐਰਾਨ ਮੰਨਿਆ, ਮੈਂ ਅਬੂ ਸੱਲਤ ਦਾ ਸਲਾਮ ਜ਼ਰੂਰ ਕਰੇ ਨਾ। ਇਹ ਰਜ਼ਾ ਦਾ ਸਹਾਬੀ ਹੈ ਵਫਾਦਾਰ। ਹਾਏ ਇਲ ਚ ਆਇਆ ਹੈ ਮਾਮੂਨ ਦਾ ਰਜ਼ਾ, ਮਾਮੂਨ ਦਰਬਾਰ 'ਚ ਯਾਦ ਕੀਤਾ ਹੈ, ਤਲੀਆਂ ਟੇਕ ਕੇ ਉੱਠਿਆ ਅੱਠਵਾਂ ਇਮਾਮ। ਹਾਏ ਮੂੰਹ 'ਚੋਂ ਹਾਏ ਨਿਕਲੀਸ, ਅਬੂ ਸੱਲਤ ਦੇ ਮੌਲਾ ਖੈਰ ਤੇ। ਫਰਮਾਇਆ ਅਬੂ ਸੱਲਤ ਮੈਨੂੰ ਮਾਮੂਨ ਸਦਿਆ, ਮੈਂ ਵਹਿੰਦਾ ਪਿਆ ਅਦੇ ਮੌਲਾ, ਮੈਂ ਇਕੱਲਾ ਨਾ ਭੇਜੀ ਸਾਂ, ਮੈਂ ਆਪ ਨਾਲ ਵੈਸਾ। ਅੱਲਾ ਜਾਣਦਾ ਹੈ, ਸਰਕਾਰ ਫਰਮਾਇਆ ਮੈਂ ਵੈਸਾ ਇਕੱਲਾ ਦਰਬਾਰ 'ਚ, ਜਿਸਲੇ ਮੈਂ ਹੱਟਾਂ ਨਾ ਤੇ ਮੇਰਾ ਸਿਰ ਹੋਵੇ ਡਾਂਪੇ ਹੋਇਆ ਅਵਲੇਟੇ ਹੋਇਆ, ਤੇ ਜਾਣੀ ਰਜ਼ਾ ਨੂੰ ਜ਼ਹਿਰ ਮਿਲ ਗਈ ਹੈ। ਹਾਏ ਕਿਹੜੇ ਚੰਗੇ ਬੰਦੇ ਬੈਠੇ ਹੋ, ਖਾਨਦਾਨੀ ਬੰਦੇ ਬੈਠੇ ਹੋ, ਅਤੇ ਜੇ ਅਗਰ ਸਿਰ 'ਤੇ ਕੋਈ ਕੱਪੜਾ ਨਾ ਹੋਵੇ, ਜਾਣੇ ਰਜ਼ਾ ਦਿਰ ਖੈਰੀਆ 'ਤੇ। ਅੱਲਾ ਜਾਣਦਾ ਤੇਰਾ ਇਮਾਮ ਆਇਆ ਹੈ ਮਾਮੂਨ ਦੇ ਦਰਬਾਰ 'ਚ, ਇਸ ਦੀ ਨਜ਼ਰ ਪਈ ਹੈ ਅੱਠਵੇਂ ਇਮਾਮ 'ਤੇ, ਇਸ ਬਗੈਰਤ ਕੁਰਸੀ ਛੁੱਟ ਗਈ। ਇਮਾਮ ਕੋਲ ਆਇਨ ਇਸ ਕੁਰਸੀ ਪੇਸ਼ ਕੀਤੀ ਹੈ, ਫਰਮਾਇਆ ਕਿਉਂ ਸਦੇ ਦੱਸ, ਅਦੇ ਬਹੁਤ ਸਹੀ ਰਜ਼ਾ। ਰਜ਼ਾ ਬੈਠੇ, ਅੱਲਾ ਜਾਣਦਾ ਇਹਨਾਂ ਪਲੇਟ 'ਚ ਅੰਗੂਰ ਪੇਸ਼ ਕੀਤੇ ਨਾ, ਜਵਾਨੋ ਬੱਚਿਓ ਬੁੱਢਿਓ, ਸੱਯਦ ਦੀ ਅੰਗੂਰਾਂ 'ਤੇ ਨਜ਼ਰ ਪਈ ਹੈ, ਮੈਂ ਤੇਰੀ ਅੱਖ ਦਾ ਜ਼ਾਮੇ ਨਾ, ਬੇਵਸ ਮੂੰਹ 'ਚ ਨਿਕਲੇ ਅਸ, ਆ ਗਏ ਹੋ ਮੇਰੀ ਜੱਦ ਦਾ ਵਿਰਸਾ। ਆਏ ਵਾਹ ਬਾਈ ਵਾਹ, ਤੁਹਾਡੀ ਹਯਾਤੀ ਹੋਵੇ, ਬੇਵਸ ਮੂੰਹ 'ਚ ਨਿਕਲੇ ਅਸੀਂ ਨਲੀਲਾ, ਤੁਸਾਂ ਜੀਓ ਪਏ। ਦੋ ਅੰਗੂਰ ਤੋੜੇ ਸਮੂਹ 'ਚ ਪਏ, ਜ਼ਹਿਰ ਦਾ ਜਿਗਰ 'ਤੇ ਅਸਰ ਹੋਇਆ। ਅੱਲਾ ਜਾਣਦਾ ਹੈ ਹਾਏ ਕਿਸਮਤ ਕਰਕੇ ਕੁਰਸੀ ਉੱਠਿਆ ਹੈ, ਸਰ ਡਾਂਪਿਆਂ ਇਮਾਮੇ ਨਾਲ। ਇਮਾਮ ਬਾਹਰ ਆਇਨ, ਅਬੂ ਸੱਲਤ ਦੀ ਨਜ਼ਰ ਪਈ ਹੈ ਰਜ਼ਾ 'ਤੇ, ਅਬੂ ਸੱਲਤ ਦੀ ਹਾਏ ਨਿਕਲ ਗਈ ਹੈ, ਰੋ ਪਿਆ ਆਇਆ ਦਾ, ਭਾਵੇਂ ਤਾਂ ਨੌਕਰ ਨੂੰ ਕਲਿਆਂ ਛੋੜੂੰ ਹੈ। ਹਾਏ ਹਾਏ ਹਾਏ,
ਤੁਹਾਡੀ ਹਯਾਤੀ ਹੋਵੇ, ਤੁਹਾਡੀਆਂ ਕੂਕਾਂ ਮਨਜ਼ੂਰ ਹੋਵੇ। ਸ਼ਾਬਾਸ਼, ਇੰਝ ਹੱਕ ਰੋਵਣ ਦਾ ਜਿਵੇਂ ਰੋਂਦੇ ਬੈਠੇ ਹੋ। ਇਕੱਲੇ ਨਹੀਂ ਰੋਂਦੇ ਬੈਠੇ, ਮਤਲਬ ਕਈ ਰਜ਼ਾ ਦੀ ਬਹਿਣ ਆਈ ਬੈਠੀ ਹੋਵੇ। ਯਾਦ ਰੱਖੋ, ਤੁਸੀਂ ਨੇੜੇ ਵੰਜਣਾ ਹੈ ਜ਼ੈਨਬ, ਸ਼ਾਮ ਵੰਜਣਾ ਹੈ। ਤੁਹਾਡੀ ਜ਼ਿੰਦਗੀ ਦਰਾਜ਼ ਹੋਵੇ, ਅੱਲਾ ਜਾਣਦਾ ਹੈ। ਸ਼ਰੀਫ ਅਜ਼ਾਦਾਰ ਬੈਠੇ ਹੋ, ਅੱਗੂ ਰਜ਼ਾ, ਪਿੱਛੋਂ ਅੱਬੂ ਸੱਲਤ, ਰਜ਼ਾ ਆਪਣੇ ਘਰ ਆਏ। ਅੱਲਾ ਜਾਣਦਾ ਹੈ, ਇਹ ਤੜਫਦਾ ਪਿਆ ਹੈ। ਸ਼ਰੀਫ ਅਜ਼ਾਦਾਰ ਬੈਠੇ ਹੋ, ਹਾਏ ਜ਼ਹਿਰ ਦਾ ਜਿਗਰ ਤੇ ਅਸਰ, ਪਲੰਗ ਤੇ ਇੰਝ ਤੜਫਦਾ ਜਿਵੇਂ ਪੱਖੀ ਨੂੰ ਗੰਜ ਲੱਗਦਾ ਤੇ ਫੜਕਦਾ ਹੈ। ਖਾਨਦਾਨੀ ਬੰਦੇ ਆਏ ਬੈਠੇ ਹੋ, ਕਹੇ ਕਹੇ ਵੇਲੇ ਦੋਵੇਂ ਤਲੀਆਂ ਟੇਕ ਕੇ ਜ਼ਮੀਨ ਤੂੰ ਉਠੀਂਦਾ ਹੈ, ਖੁਰਸਾਨ ਦੀਆਂ ਪਹਾੜੀਆਂ ਦੇਰ ਬਾਈ ਚ ਵਧਾਇਂਦਾ ਹੈ। ਰੋ ਰੋ ਕੇ ਆਦਾ, ਤੂੰ ਵੀ ਆਂਦੀ ਪਈ ਹੈ, ਮੇਰੀ ਜ਼ਿੰਦਗੀ ਮੁੱਕ ਗਈ ਹੈ। ਹਾਏ ਸ਼ਾਬਾਸ਼, ਤੇਰੀ ਹਯਾਤੀ ਹੋਵੇ, ਮੈਂ ਤੇਰਾ ਨੌਕਰ ਹਾਂ। ਇਹ ਅੱਲਾ ਜਾਣਦਾ, ਅਫਵਾਹ ਫੈਲੀ ਆਈ ਮਦੀਨੇ 'ਚ ਕਿ ਰਜ਼ਾ ਨੂੰ ਇੰਨਾ ਵਲੀਅਤ ਬਣਾ ਦਿੱਤਾ, ਇੰਨਾ ਤਖਤ ਦੇ ਦਿੱਤਾ ਹੈ। ਜਿੱਦਾਂ ਅਫਵਾਹ ਫੈਲੀ ਨਾ, ਤੜਾਏ ਭੈਣ ਭਰਾ ਨੂੰ ਮਿਲਣ ਤੁਰ ਪਈ। ਜ਼ਿੰਦਗੀ ਹੋਈ ਹਾਏ ਕਰਨ ਵਾਲਾ, ਤੂੰ ਵੀ ਆਉਂਦੀ ਪਈ ਹੈ, ਮੇਰੀ ਜ਼ਿੰਦਗੀ ਮੁੱਕ ਗਈ ਹੈ। ਅਬੂ ਸੱਲਤ ਦਾ ਰਜ਼ਾ ਮੌਲਾ, ਇਸ ਜ਼ਹਿਰ ਦੀ ਤਲਖੀ 'ਚ ਕਿਸ ਦੇ ਨਾਲ ਹਮ ਕਲਾਮ ਹੋ। ਫਰਮਾਇਆ, ਅਬੂ ਸੱਲਤ ਜਲਦੀ ਕਰ, ਮੈਨੂੰ ਹਰਸਮਾ ਬੁਲਾ ਦੇ। ਹਰਸਮਾ ਇਮਾਮ ਰਜ਼ਾ ਅਲੈਹਿ ਸਲਾਮ ਦਾ ਸਾਹਬੀ ਹੈ। ਜਦੋਂ ਹੁਣ ਇਰਾਨ ਵੰਜੋ ਨਾ, ਉੱਥੇ ਉਸ ਦਾ ਨਾਮ ਮਸ਼ਹੂਰ ਹੈ, ਖਾਜਾ ਮੁਰਾਦ। ਉੱਥੇ ਬੰਦਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਮੈਨੂੰ ਹਰਸਮਾ ਬੁਲਾ ਦੇ। ਵੇਖਿਆ ਤਾਂ ਰਜ਼ਾ ਮੌਲਾ ਇਸ ਵੇਲੇ ਰਾਤ ਦੇ ਹਰਸਮਾ। ਫਰਮਾਇਆ, ਮੈਂ ਜੂ ਪਿਆ ਨਾ ਵੰਜ, ਹਰਸਮਾ ਬੁਲਾ, ਟੁਰ ਗਿਆ ਹੈ। ਅਬੂ ਸੱਲਤ, ਤੁਹਾਡੀ ਹਯਾਤੀ ਹੋਵੇ। ਹਾਏ, ਗਲੀਆਂ ਦੇ ਮੋੜ ਬੌਂਦ ਹੋਇਆ, ਤੇਰੀ ਹਯਾਤੀ ਹੋਵੇ। ਰਾਤ ਦਾ ਟਾਈਮ ਹੈ, ਹਰਸਮਾ ਦੇ ਦਰਵਾਜ਼ੇ 'ਤੇ ਆ ਕੇ ਦੱਖੁਲ ਬਾਪ ਕੀਤਾ ਸੀ। ਜਲਦੀ ਦੇ ਨਾਲ ਹਰਸਮਾ ਦਰਵਾਜ਼ਾ ਖੋਲਿਆ। ਅਬੂ ਸੱਲਤ ਨੂੰ ਵੇਖ ਕੇ ਹਰਸਮਾ ਬਾਈ ਵਧਾਈਆਂ। ਰੋ ਕੇ ਆਦਾ, ਮਿਲ ਗਈ ਹੈ ਨਾ ਰਜ਼ਾ ਨੂੰ ਜ਼ਹਰ। ਹਾਏ, ਤੇਰਾ ਕਿਹਦੇ ਖਿਆਲ ਹੈ, ਜਿਹੜੇ ਮਾਤਮੀ ਆਏ ਬੈਠੇ, ਤੁਹਾਡੀ ਹਯਾਤੀ ਹੋਵੇ। ਜਿਸ ਵੇਲੇ ਆਖਿਆ ਸੀ ਨਾ, ਮਿਲ ਗਈ ਹੈ ਨਾ ਗਰੀਬ ਨੂੰ ਜ਼ਹਰ। ਇਹ ਆਦਾ ਹੈ, ਹਰਸਮਾ ਤੈਨੂੰ ਕਿਵੇਂ ਪਤਾ ਦਾ ਮੈਂ ਸੁੱਤ ਹੋਇਆ, ਮੇਰੀ ਧੀ ਮੈਨੂੰ ਜਗਾਇਆ ਦੀ ਹੈ। ਬਾਬਾ ਜਾਗ, ਇੱਕ ਪਰਦਾਦਾਰ ਆਈਏ ਜਿਹਦੇ ਦੋਵੇਂ ਹੱਥ ਪਾਸੇ 'ਤੇ ਰੱਖੇ ਹੋਇਆ ਹੈ, ਜਿਸ 'ਤੇ ਮੱਥੇ ਨੂੰ ਮੌਤ ਦੀ ਪੱਟੀ ਮਾਰੀ ਹੋਈ ਆਈ, ਮੇਰੇ ਸਿਰਾਂ ਦੀ ਆ ਖਲੀਏ, ਮੈਨੂੰ ਜਗਾ ਕੇ ਆਦੀ ਆਈ, ਪਿਓ ਨੂੰ ਜਗਾ, ਮੇਰੇ ਗਰੀਬ ਨੂੰ ਜ਼ਹਿਰ ਮਿਲ ਗਈਏ। ਸ਼ਾਬਾਸ਼, ਜਿਗਰ ਦੇ ਟੁਕੜੇ ਕਪੀ ਕਪੀ ਕੇ ਬਾਹਰ ਪੈ ਆਉਂਦੇ, ਮੈਂ ਤੇਰਾ ਨੌਕਰ ਹਾਂ। ਜਿਹੜੇ ਸਮਝਦਾਰ ਬੰਦੇ ਬੈਠੇ ਹੋ, ਅੱਲਾ ਜਾਣਦਾ, ਹਰਸਮਾ ਅਤੇ ਅਬੂ ਸੱਲਤ ਦੋਵੇਂ ਟੁਰ ਪੈਣ। ਅੰਧਾਰੀ ਜੂ ਗੁੱਲੀ ਹੈ ਨਾ ਜਵਾਨੋ, ਇਹ ਦੋਵੇਂ ਰਾਹ ਭੁੱਲ ਗਏ। ਤੇਰੀ ਹਯਾਤੀ ਹੋਵੇ, ਅੱਲਾ ਜਾਣਦਾ, ਤੂੰ ਬਾਰਿਸ਼ ਸ਼ੁਰੂ ਹੋ ਗਈ ਹੈ। ਇਹ ਆ ਦਿਨ ਸਾਇਆ ਹੈ, ਡਿੱਠਾ ਹੈ ਅਤੇ ਵੱਤ ਵੱਤ ਉੱਠੀਂਦਾ ਤਾਂ ਹਸਬੀ ਅੱਲਾ, ਬਹੁ ਔਖੀ ਪਈ ਲਾਨੀ ਹੈ, ਮੈਂ ਜੋ ਤੇਰਾ ਨੌਕਰ ਹਾਂ। ਆਦਾ, ਮੈਂ ਡਿੱਠਾ, ਜਿਗਰ ਦੇ ਟੁਕੜੇ ਕਪੀ ਕਪੀ ਕੇ ਬਾਹਰ ਪੈ ਆਉਂਦੇ। ਸ਼ਾਬਾਸ਼ ਮੇਰੇ ਬਛੜੇ, ਤੁਹਾਡੀ ਹਯਾਤੀ ਹੋਵੇ। ਅੱਲਾ ਜਾਣਦਾ ਹੈ, ਸੱਯਦ ਅਕਲ ਮਾਰੀ, ਅਬੂ ਸੱਲਤ ਜੀ ਆਕਾ ਹੈ, ਇਤਨੀ ਦੇਰ ਚ ਕੀਤੀ ਹੈ। ਆਦਾ ਮੌਲਾ, ਕਾਲੀ ਰਾਤ, ਸਿਆਹ ਅੰਧਾਰੀ ਗੁੱਲੀ ਹੋਈ, ਬਦਲ ਦੀਆਂ ਗਾਜਾਂ, ਬਾਰਿਸ਼ ਦਾ ਇਮਕਾਨ, ਅਸਾਂ ਦੋਵੇਂ ਰਾਹ ਭੁੱਲ ਗਿਆ ਸੀ। ਅੱਲਾ ਜਾਣਦਾ ਹੈ, ਰਜ਼ਾ ਦੀ ਡਾ ਨਿਕਲ ਗਈ ਹੈ। ਰੋ ਗਿਆ ਦੈ, ਤੁਸਾਂ ਸ਼ਾਹਰ ਦਾ ਪਾਂਦੇ ਦੋਵਾਂ ਮਰਦਾਂ ਨੇ ਕੀਤਾ ਮੁਸ਼ਕਿਲ ਨਾਲ ਅਬੂਰੇ ਹੈਰਾਨ ਮਹਾ। ਜੋ ਨੌਕਰ ਯਾਰੇ ਤਾਂ ਕਰਬਲਾ ਦਾ ਮੰਜ਼ਰ ਬਣ ਗਿਆ ਹੈ, ਹੈਰਾਨ ਮਯਾ ਜੋ ਭੈਣ ਮਡੀਵੋ ਕੌਮ ਸ਼ਹਿਰ ਕਨੋ ਬਹੁ ਦੂਰੇ। ਜੀ ਨੌਕਰਾਂ, ਰੋ ਗਿਆ ਦਿਨ ਹੈ ਰਾਤ ਸਿਆ, ਨਿਸੂਣ ਲੱਭਦਾ ਰਾ ਬਿਆ ਚਾਦਰ ਤੂੰ ਮਜਬੂਰੇ ਕਰੋ ਆਪ ਅੰਦਾਜ਼ਾ। ਨੌਕਰਾਂ,
ਹਾਏ ਗੁਰਬਤ ਦਾ ਤੁਸਾਂ ਮਰਦ ਤੇ ਓ ਮਸਤੂਰੇ ਕਰੋ ਆਪਣਾ ਨੌਕਰਾਂ ਤੁਹਾਡਾ ਨੌਕਰਾਂ ਯਾਰ ਇਹ ਤਾਂ ਬੜੀ ਮਨਜ਼ੂਰੀ ਵਾਲੀ ਮਹਿਲਾ ਸੇ ਹਰ ਬੰਦੇ ਦੀ ਅੱਖ ਛਾਂਜਾ ਗਈ ਏ ਆਦੇ ਕਿਉਂ ਮੌਲਾ ਕਈ ਪਰਦਾਦਾਰੀਆਂ ਦੀ ਪਈ ਏ ਮੈਂ ਵੇਖਣਾ ਜਿਹੜਾ ਬੰਦਾ ਨਹੀਂ ਰੋਂਦਾ ਸੱਯਦ ਅਦੇ ਮੇਰੀ ਦੋ ਉਂਗਲੀ ਦੇ ਦਰਮਿਆਨ ਦੀਦ ਕਰ ਹਾਏ ਕਿਸਮਤ ਕਰਕੇ ਡਟੇ ਪਰ ਮੈਂ ਦਿਨ ਕੇ ਜਿੱਠਾਈ ਆਦੇ ਮੌਲਾ ਵੀਹ ਮੀਲ ਦੀਆਂ ਪਹਾੜਾਂ ਦੀਆਂ ਚੜਾਈਆਂ ਹਾ ਵੀਹ ਮੀਲ ਦੀਆਂ ਲਾਹਾਈਆਂ ਨੇ ਇੱਕ ਪਰਦਾਦਾਰ ਏ ਜਿਹੜੀ ਹੱਥਾਂ ਦੇ ਸਹਾਰੇ ਤੇ ਲਾਂਦੀ ਆਂਦੀ ਏ ਤੇ ਆਦੀ ਆਂਦੀ ਏ ਕੋਈ ਹੋਵੇ ਹਾ ਬਣ ਆਖੇ ਹਾਵ ਮੇਰੇ ਵੀਰ ਇਮਾਮ ਰਜ਼ਾ ਕੋ ਨੌਕਰਾਂ ਤੇਰੀ ਭੈਣ ਮੁਸਾਫਰਾ ਕਰੋ ਮਾਤਮ ਤੇਰੀ ਭੈਣ ਮੁਸਾਫਰਾ ਆਏ ਭੁੱਲ ਗਈਏ ਵੋ ਅਤੇ ਮੁਲਕ ਇਰਾਨ ਦੇ ਰਾਕੂ ਰੋ ਗਿਆ ਦੀਆਂ ਦੀਏ ਮੇਰੇ ਸਰ ਤੂੰ ਚਾਦਾ ਹਯਾਤੀ ਉਹਨੇ ਖਤਮ ਹੋ ਗਈ ਮੈਂ ਫਿਰ ਨੌਕਰਾਂ ਮੈਂ ਜੋ ਗੁਲਾਮ ਆ ਕੋਈ ਹੋਵੇ ਹਾ ਕੋਈ ਹੋਵੇ ਹਾ ਉਹ ਤੁਹਾਡੀਆਂ ਜ਼ਿੰਦਗੀਆਂ ਹੋਵੇ ਅੱਲਾ ਜਾਣਦਾ ਹੈ ਮੈਂ ਕਾਇਨਾਤ ਕੁਰਬਾਨ ਕਰਾਂ ਅਬੂ ਸੱਲਤ ਦਾ ਤਰਾਏ ਵਾਰੀ ਉੱਠਿਆ ਹੈ ਜਿਗਰ ਦੇ ਟੁਕੜੇ ਕਪੀ ਕਪੀ ਕੇ ਬਾਹਰ ਪਿਆ ਦੇਸ ਤਰਾਏ ਵਾਰੀ ਮੂੰਹ ਵਿੱਚ ਨਿਕਲਿਆ ਸਾਏ ਸ਼ਾਮ ਤੇ ਮੇਰੀ ਦਾਦੀ ਜ਼ੈਨਬ ਹਾ ਅਬੂ ਸੱਲਤ ਦਾ ਮੈਂ ਡਿੱਠਾ ਇੰਨਾ ਲਿਲਾਹੇ ਵਾ ਇੰਨਾ ਇਲਾਹੇ ਹਯਾਤੀ ਉਹਨੇ ਜੀ ਨੌਕਰਾਂ ਮੈਂ ਤੇਰਾ ਖਾਦਮਾਂ ਗੁਸਲ ਮਿਲਿਆ ਕਫਨ ਮਿਲਿਆ ਅਬੂ ਸੱਲਤ ਦਾ ਮੈਂ ਉਮਤੀਆਂ ਇਮਾਮ ਦਾ ਜਨਾਜ਼ਾ ਕਿਵੇਂ ਪੜ੍ਹਾਵਾਂ ਜਿਹੜੇ ਜਵਾਨ ਆਏ ਬੈਠੇ ਹੋ ਮਦੀਨੇ ਦੇ ਰਬਾਈ ਵਧਾ ਕਿਆ ਦੇ ਤੱਕੀਆ ਮਿਆ ਬਾਬਾ ਮਰ ਗਿਆ ਈ ਹਾ ਅੱਲਾ ਜਾਣਦਾ ਹੈ ਗਰਦ ਉੱਠੀਏ ਲਾਇਆ ਵਿਆ ਹੁਣ ਜਨਾਜ਼ਾ ਤੱਕੀ ਇਮਾਮ ਜ਼ਾਹਿਰ ਹੋਏ ਪਿਓ ਦੇ ਮੂੰਹ ਤੇ ਆ ਝੁਕਿਆ ਏ ਰੋ ਗਿਆ ਦਾ ਬਾਬਾ ਮੈਨੂੰ ਦੱਸ ਭੈਣ ਮਿਲੀ ਆਈ ਆ ਕੋਈ ਨਾ ਹਾ ਉਹ ਤਾਂ ਬਹੁ ਔਖੇ ਸਫ਼ਰ ਕਰਕੇ ਆਉਂਦੀ ਪਈ ਆਈ ਭੈਣ ਮਿਲੀ ਆਈ ਆ ਤੁਹਾਡੀ ਹਯਾਤੀ ਹੋਵੇ ਮੈਂ ਨੌਕਰਾਂ ਜਨਾਜ਼ਾ ਪੜ੍ਹਾਇਆ ਤੱਕੀ ਨੇ ਜਨਾਜ਼ਾ ਚਾਇਆ ਨੇ ਇਹ ਚਾਰ ਪੰਜ ਕਦਮ ਟੁਰੇ ਆਵਾਜ਼ ਆਈ ਪਾਵਾ ਛੋੜ ਤੂੰ ਕੌਣ ਏ ਮੈਂ ਮਦੀਨੇ ਵਾਲਾ ਮੁਹੰਮਦ ਹਾਂ ਤੂੰ ਕੌਣ ਏ ਮੈਂ ਅਲੀ ਹਾਂ ਮੈਂ ਕਰਬਲਾ ਦਾ ਗਰੀਬ ਆ ਗਏ ਹਯਾਤੀ ਉਹਨੇ ਉਹ ਤੁਹਾਡੀਆਂ ਜਵਾਨੀਆਂ ਸਲਾਮਤ ਰਹਿਣ ਮੈਂ ਨੌਕਰਾਂ ਅੱਲਾ ਜਾਣਦਾ ਮੈਂ ਹੁਸੈਨ ਆ ਗਈਆਂ ਵੱਤ ਆਵਾਜ਼ ਆਈਏ ਮੈਂ ਅਲਮਾਲਾ ਗਾਜ਼ੀ ਆ ਗਈਆਂ ਉਹ ਜਵਾਨੋ ਖੱਤੀ ਖਟਾਈ ਕਬਰ ਮਿਲੀਏ ਹਾਲ ਵੇਲਾ ਮਈਅਤ ਲਾਹਣ ਦਾ ਇਰਾਦਾ ਕੀਤਾ ਨੇ ਉਹ ਸੈਦੋ ਦੋ ਕੜੀਆਂ ਲੈ ਹੱਥ ਬਹਿਰਾਏ ਜਿਹੜੇ ਮਾਤਮੀ ਹੋ ਆਵਾਜ਼ ਆਈਏ ਕੌਣ ਕਬਰ ਚ ਰੋਵਣ ਵਾਲਾ ਆਵਾਜ਼ ਆਈਏ ਮੈਂ 14 ਸਾਲ ਦਾ ਹਾਏ ਕੈਦੀਆਂ ਏ ਮੈਂ ਉਹ ਗਰੀਬ ਦਾ ਲਾ ਜੀ ਮੈਂ 14 ਸਾਲ ਦਾ ਮੈਂ 14 ਸਾਲ ਦਾ ਮੈਂ 14 ਸਾਲ ਜੀ ਮੈਂ 14 ਸਾਲ ਦਾ ਹਾਏ ਕੈਦੀਆਂ ਏ ਮੈਂ ਉਹ ਗਰੀਬ ਦਾ ਲਾਲੇ ਜਿਹਦੇ ਜਿਗਰ ਦੇ ਟੁਕੜੇ ਮਾਤਮ ਜਿਹਦੇ ਜਿਗਰ ਦੇ ਟੁਕੜੇ ਜਿਹਦੇ ਜਿਗਰ ਮਾਤਮ ਹੁਸੈਨ